प्यारे बहन भाइयों, अस्सलामु अलैकुम। मैं उम्मीद करता हूँ कि आप अल्लाह ताला के फजल करम से सभी ठीक ठाक होंगे। और इसके दोस्त हमारे पंजाबी वी चैनल पे नए हैं, जिन्होंने अभी तक हमारे पंजाबी वी चैनल को सब्सक्राइब नहीं किया तो सब्सक्राइब कर लें, और इसके साथ घंटी के बटन को प्रेस कर दें। जो भी नई वीडियो बनाएंगे उसका नोटिफिकेशन आपको हर वक्त मिलता रहेगा। आज की वीडियो हमारी कुछ इस तरह है कि हम अपने गाड़ी ट्रैक्टर के बारे में आपसे कुछ मालूम शेयर करेंगे, जी अपना गाड़ी ट्रैक्टर नहावेंगे ते और साफ सफाई करांगे, और चलो थोन दिखा लांगे नाल ते दे बारे थोन कोई पुछ के दसांगे भाई जी नु किना कासा हो गया ट्रैक्टर चलाउंदे उने दे बारे ते भाई जी किना कासा हो गया ट्रैक्टर चलाउंदे दे बारे 15-16 साल हो गए। अच्छा ते भाई जी दे इसते की फायदा है? मतलब पहला ही आपा रखा सी फिर ट्रैक्टर जी, फिर आपा बेच के गाजी ले लिया। इसते की फायदा है? फिएट अपनी जगह ते सही है, गाजी अपनी जगह ते सही है। गाजी दा फायदा है स्पीड ज़्यादा वेद नालों, तो स्टेयरिंग भी प्रेशर है, तो गाजी ट्रैक्टर जरा घंटे 5 किले कड़ दिता, तो जरा 480 छोटा फीएट वो 2.5 किले कड़ता, तो अद्धा फर्क है। डीजल से कितना फर्क आ जाता है? डीजल गाजी 7 लीटर खा जाता है, 5 किले कड़ता, तो वो छोटा फीएट 5 लीटर खाता है, वो 2.5 किले कड़ता। खर्चा कम है गाजी का? काफ़ी लोग गाजी का खर्चा ज़्यादा है? नहीं ज़्यादा नहीं गा, तकरीबन थोड़ा जहा फर्क तो हैगा, तो उधरों ने बेड़ा भी तो देखो ना। अच्छा तो चलो असीं अपना ट्रैक्टर नहाने दिखा। अच्छा जी हम असीं अपना ट्रैक्टर नहाने यदि साफ सफाई करते हैं नाले तुम दिखा दें। हाँ की करन लगे, ग्रीस करन लगे ट्रैक्टर ना, स्टेयरिंग तंग करता है वह थोड़ा पावर जो खराब होया, तो असं क्या हम जटाका काम करिए ग्रीस फिट कर देंगे। ਚੱਲ ਦੇ ਕੰਮ ਦੇ। ਉਹ ਜਿਹੜੇ ਦੂਸਰੇ ਪੈਕਟ ਪੈ ਗਰੀਸ ਰਿਓ ਕਿਧਰ? ਉਹ ਨਹੀਂ ਲੱਭੇ? ਉਹ ਲੱਭੇ ਨਹੀਂ, ਉਹ ਉਧਰ ਉਸ ਕਮਰੇ 'ਚ ਪਏ ਦੂਸਰੇ 'ਚ। ਕੋਈ ਨਹੀਂ ਅਸੀਂ ਇਹਨਾਂ ਬੁੱਤਾ ਰਿਹਾ ਲੈਣਾ ਵੀ ਗਰੀਸ ਹੀ ਹੈ। ਭੱਜ ਵੀ ਦੇਖਿਆ ਕੱਲ੍ਹ ਕੰਮ ਦੇਖੋ, ਇਹ ਕਾਲੇ ਲਾਇਆ ਟਰੈਕਟਰ, ਇਹਨੇ ਇਹਨੂੰ ਕਿੱਦਾਂ ਸਟਾਰਟ ਕਰਨਾ ਤੰਗ ਆ ਗਿਆ ਸਾ ਕੀ ਕਹਿੰਦਾ ਤੁਹਾਡਾ ਪ੍ਰੈਸ਼ਰ ਠੀਕ ਕਰਾ ਕੇ ਦੇਣਾ ਕਿ ਨਹੀਂ ਦੇਖ ਦੇਣਾ ਸੈਣਾ। ਮੈਂ ਕਿਹਾ ਉਹ ਠੀਕ ਕਰਾ ਕੇ ਨਹੀਂ ਦੇਣਾ, ਗਰੀਸ ਕਰਕੇ ਦੇ ਦਿੰਦੇ ਹਾਂ, ਗਰੀਸ ਕਰ ਲਾ ਫਿੱਟ ਹੋ ਜੂਗਾ ਠੀਕ ਨਹੀਂ? ਟਰੈਕਟਰ ਬਾਰੇ ਮਾੜੀ ਮੋਟੀ ਗੱਲ ਨਹੀਂ, ਬੁਰੀ ਕਰਨੀ ਪੈਂਦੀ ਪੁੱਛ ਕੇ ਆਉਂ, ਸਾਡੀ ਰੋਜ਼ੀ ਰੋਟੀ ਦਾ ਸਵਾਲ ਹੈ। ਠੀਕ ਹੈ, ਜਿਹੜੇ ਤੂੰ ਗੱਲ ਕੱਪੜੇ ਪਾਏ ਤੈਨੂੰ ਇਹਦੀ ਕਮਾਈ ਲੈ ਦਿੱਤੇ ਬੰਦਾ ਇਹਮੋ ਨਹੀਂ ਤਾਂ ਨਹੀਂ ਟਰੈਕਟਰ ਕਹਿ ਰਹਾ ਆਪਣੇ ਬੇਟੇ ਦਾ ਮੈਂ ਤੈਨੂੰ ਟਰੈਕਟਰ ਚਲਾਉਣਾ ਆਉਂਦਾ ਸੱਦੋ ਮੁਰਗੀ ਨੂੰ ਸੱਦੋ ਬੇਟਾ ਮੁਰਗੀ ਨੂੰ ਆਵਾਜ਼ ਦੇ ਆਵਾਜ਼ ਦੇ ਨਾ ਮੁਰਗੀ ਨੂੰ ਆਵਾਜ਼ ਦੇ ਕੇ ਇਹਨੂੰ ਗਲੀਸ ਕਰਨ ਲੱਗੇ ਜਾਂ ਕੀ ਕਰਨ ਲੱਗੇ ਆ? ਅੱਛਾ ਸਰਵਿਸ ਕਰਨੀ ਆਈ ਤੁਸੀਂ ਹੈ? ਅੱਛਾ ਭਾਈ ਜਵੇਦਰ ਭਾਈ ਅਬਾਸ ਟਰੈਕਟਰ ਕੀ ਸਰਵਿਸ ਕਰਨ ਲੱਗੇ ਹੈ, ਮਤਲਬ ਕਿ ਇਸਕੀ ਸਾਫ ਸਫਾਈ ਕਹਿ ਲੇ ਤੋ ਬਿਹਤਰ ਹੈ। ਇਹ ਦੇਖੇ ਇਧਰ ਇਹ ਨਾ ਇਸਕੀ ਸਾਫ ਸਫਾਈ ਕਰਨੀ ਹੈ, ਔਰ ਇਹ 14 ਮਾਡਲ ਹੈ ਹਮਾਰੇ ਪਾਸ ਜੋ ਟਰੈਕਟਰ ਹੈ ਗਾਜ਼ੀ। अब इंशाल्लाह जो हमारा प्रोग्राम है वो न्यू लेने का है, ये सेल कर देना है हमने, तो अब इंशाल्लाह न्यू लेके आएंगे फिर। प्रेशर ऐसा खराब होया? प्रेशर खराब है, सील पुठी हुई। ਅੱਛਾ ਉਹ ਜਿਹੜੀ ਅੰਦਰ ਹੁੰਦੀ ਸੀ ਆ ਸੀ ਆ ਸੀ ਲੋਏ ਪੁੱਠੀ ਹੋਈ ਬਸ ਦੇ ਵਿੱਚ ਰਪਟ ਹੁੰਦੀ ਪੁੱਠੀ ਹੋ ਗਈ ਆ ਬਸ ਉਹ ਹੋਈ ਹੋਰ ਰੂਪ ਠੀਕ ਸਹੀ। ਅੱਛਾ ਹੁਣ ਇਹਨੂੰ ਗਲੀਸ ਚਮਕਾਓ, ਚਲੋ ਗਲੀਸ ਕਰੋ। ਸਟੀਅਰਿੰਗ ਨੂੰ ਕਰਨੀ ਪਹਿਲੇ? ਸਟੀਅਰਿੰਗ ਸਾਰੇ ਨੂੰ ਕਰ ਦਾਂਗੇ। ਨਮਸ ਜਿਹੜੀ ਉਹ ਹੁੰਦੀ ਅੱਗੇ ਉਹ ਸੀਲ ਜੀ ਲੱਗਣ ਵਾਲੀ ਹੁੰਦੀ ਆ ਉਹ ਜਿਹੜੀ ਉਹ ਨਿੱਪਲ ਜੀ ਨਹੀਂ ਹੁੰਦੀ ਉਹ ਯਾਰ ਸੀਗੀ ਪਲਾਸ ਕਰ ਰਹੀ ਕੋਈ ਤੇ ਉਹ ਲਿਆਉਣੀ ਸੀ ਨਾ, ਉਹਨਾਂ ਸੌਖਾ ਰਹਿੰਦਾ ਬੰਦਾ, ਉਹਨਾਂ ਕੱਪੜਾ ਨਹੀਂ ਰੱਖਣੇ ਦੀ ਜ਼ਰੂਰਤ ਪੈਂਦੀ। ਮੋਈ ਚਲੋ ਦਾਣੇ ਪਾਓ ਮੁਰਗੀਆਂ ਨੂੰ। ਪੜਾਈ ਹੋਰ ਲੱਗਣ ਡਿਆ ਯਾਰ, ਇਹ ਵੀ ਕਰਨੀ ਸੌਖੀ ਹੋ ਗਈ। ਅੱਛਾ ਜੀ ਇੱਥੇ ਹੋ ਗਈ ਹੋ ਗਈ ਹੋ ਗਈ, ਹੁਣ ਸਟੀਅਰਿੰਗ ਇਹਨਾਂ ਨੂੰ ਇੱਧਰ
ਬਸ ਸਟੀਅਰਿੰਗ ਥੋੜੀ ਜਿਹਾ ਫੇਰ ਬਹੁਤ ਸਟੀਅਰਿੰਗ ਫੇਰ ਮੁੰਡਾ ਟਰੈਕਟਰ ਦਾ ਟਾਇਰ ਪਰ ਇਹਨੂੰ ਕਰਨਾ ਇੱਕ ਮਿੰਟ ਇਹਨੂੰ ਬਾਹਰ ਹੀ अच्छा ये ग्रीस करने से फ़ायदा ये होता है कि अगर आप ग्रीस वगैरह करते रहते हैं तो जब ट्रैक्टर चलाया जाता है तो बासानी इसे आप मोड़ सकते हैं, चलाना इजी हो जाता है थोड़ा। बस हो गई तो बस टायर स्टैंग बटियां ਦੂਜੀ ਸਾਈਡ ਨੂੰ। ਹਾਂ ਇਸ ਸਾਈਡ ਨੂੰ, ਇਸ ਸਾਈਡ ਨੂੰ, ਦੂਜੀ ਦੂਜੀ ਸਾਈਡ। ਹਾਂ ਇਹਨੂੰ ਇਹਨੂੰ ਵੜਦੇ ਵੜਦੇ ਯਾਰ, ਬਸ ਹੋਰ ਵਾਟ ਹੋਰ ਵਾਟ, ਅਜੇ ਜਗ੍ਹਾ ਨਹੀਂ ਬਣਦੀ ਪਈ। ਬਸ ਯਾਰ ਨਹੀਂ ਲੱਗਦੀ ਹਜੇ ਵਿੱਚ, ਤੂੰ ਗੁਜ਼ਾਰ ਜੁਗਾੜ ਲਾ ਬਸ। ਬਸ ਆ ਤੱਕ ਨਹੀਂ, ਤੂੰ ਇਹਨੂੰ ਬੈਠ ਨੀਮ ਕਰਕੇ ਤੱਕਣਾ ਮੈਨੂੰ ਭਰਾ, ਅਜੇ ਨਹੀਂ ਅੱਗੇ ਲੱਗਾ। ਕਰੋ ਕਰੋ ਸ਼ਾਬਾਸ਼ ਸ਼ਾਬਾਸ਼। ਬੰਪਰ ਦੇ ਵੀ ਫਾਇਦੇ ਵੀ ਨੇ, ਬੰਪਰ ਵੇਚ ਦੇਣਾ ਨਾਲ ਹੀ ਆ, ਨਵਾਂ ਲਵਾਵਾਂਗੇ। ਸੋਹਣਾ ਬਰਲੇ ਮਜ਼ਬੂਤ ਬੜਾ ਯਾਰ। अच्छा जी भाई, ग्रीस कर लें उसके बाद फिर इसकी सर्विस वगैरह करनी, और इसके बारे में कुछ आपको नॉलेज भी देंगे, कुछ बताएंगे भी सही, क्योंकि ज़्यादातर ये भाई ट्रैक्टर भाई अब्बास या भाई जवेद चलाते हैं, मुझे ज़्यादा इतना शौक़ नहीं है ट्रैक्टर चलाने का। खाली मैं जब मतलब कि कोई हल वगैरह ना चलाना हो या कहीं ले कर आना जाना हो फिर मैं चलाता हूँ, लेकिन वैसे हल वगैरह इसके साथ हल वगैरह जोतना वो मुझे बहुत मुश्किल काम लगता है। मुझे जब मतलब बंदा लेके जाते हैं ना खेतों में ट्रैक्टर, जब हल चलाते हैं तो फिर वो मिट्टी वगैरह बहुत ज़्यादा धूल वगैरह आती है, तो फिर मैं काम दूर ही रहता हूँ थोड़ा। भाई जवेद या भाई बास ज़्यादा इसका काम करते हैं, मेरा काम है कहीं आना जाना, कोई मतलब अम्मी को मतलब किधर भी किसी ने जाना हो तो मैं उधर ले कर जाता हूँ सबको, तो आने जाने का प्रोग्राम जो है ना बाहर अंदर वो मेरा है, बाकी भाइयों का। जी हैं मोइज नो भी नहीं ला दो हैं हैं किथे पानी आ गया चमकाओ चमकाओ भाई ट्रैक्टर में बढ़ के, मैं क्या पप्पू बना दियो शाबाश शाबाश। एक काम नवा करी, वो डीजल भी बेच पा लाओ हैं? अकी है मोहित हैं? अकी है किथे आ गया पानी? अच्छा और टैर तो वो बैठ के मारना पानी।
ਚਲੋ ਹੁਣ ਸਰਫ ਮਾਰਨ ਲੱਗੇ ਚਲੋ ਸ਼ਾਬਾਸ਼ ਹੋ ਜਾਓ ਸ਼ੁਰੂ ਹੋ ਜਾਓ ਸ਼ੁਰੂ ਅੱਛਾ ਜੀ ਅਸੀਂ ਗੱਡੀ 'ਤੇ ਪਾਣੀ ਮਾਰ ਲਿਆ ਹੁਣ ਅਸੀਂ ਸਰਫ ਪਿਆ ਅਤੇ ਇਹ ਮਾਰਦੇ ਹਾਂ ਟਰੈਕਟਰ 'ਤੇ ਕਿਉਂਕਿ ਜਿਹੜਾ ਘੱਟੀ ਘੱਟਾ ਮਿੱਟਾ ਉਹ ਬਿਲਕੁਲ ਸਾਫ਼ ਹੋ ਜਾਊਗਾ ਘੱਟਾ ਮਿੱਟਾ ਮਿੱਟੀ ਘੱਟਾ ਵਾਹ ਸਰਫ ਗੋਆ ਸਰਫ ਨਾ ਫਿਰ ਹੋਰ ਪਾ ਲਾ ਯਾਰ ਬਸ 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 ਕਰ ਬਸ ਕਰ ਬੜਾ ਹੈ ਹੁਣ ਤੂੰ ਇੱਕ ਕੰਮ ਕਰ ਤੂੰ ਅੱਡੇ 'ਤੇ ਜਾ ਪਾਲਿਸ਼ ਲੈ ਕੇ ਆ ਹੈ ਚਲੋ ਮੈਂ ਲੈ ਕੇ ਤੂੰ ਪਾਲਿਸ਼ ਲੈ ਕੇ ਤਾਂ ਮੈਂ ਤੇਰੇ ਆਉਂਦੇ ਨੂੰ ਇਹਦੀ ਸਫਾਈ ਕਰਦਾ ਹੈ ਚਲੋ ਸਰਫ ਅਸੀਂ ਮਿਕਸ ਕਰ ਲਿਆ ਪਾਣੀ 'ਚ ਅਤੇ ਹੁਣ ਅਸੀਂ ਟਰੈਕਟਰ 'ਤੇ ਮਲਦੇ ਹਾਂ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ ਅਤੇ ਉੱਤੇ ਪਾਲਿਸ਼ ਲਾਵਾਂਗੇ ਗਾਹੀ ਅਸੀਂ ਰੱਖਿਆ ਹੋਇਆ ਮਰੱਬਾ ਸਾ ਕੁਝ ਜ਼ਮੀਨ ਦਾ ਇਹਨਾਂ ਹਲ ਵਾਹੀਦੀ ਅਸੀਂ ਜਿਹੜਾ ਕੰਮ ਕਾਰ ਹੋਵੇ ਸਾਡਾ ਉਹ ਅਸੀਂ ਕਰੀਦਾ ਇਹਨਾਂ ਬੜਾ ਮਜ਼ੇ ਦਾ ਗਾਜ਼ੀ ਟਰੈਕਟਰ ਆ ਅਤੇ ਸਾਰੇ ਟਰੈਕਟਰ ਤੋਂ ਟੋਰਾ ਇਹਦਾ ਜ਼ਿਆਦਾ ਹੈ ਅਤੇ ਜਿਸ ਟਾਈਮ ਬੰਦਾ ਇਹਨੂੰ ਚਲਾਵੇ ਬੜਾ ਮਜ਼ਾ ਆਉਂਦਾ ਚਲਾਉਣੇ ਦਾ ਪਹਿਲਾਂ 480 ਸੀਗਾ ਮੇਰੇ ਕੋਲ ਅਤੇ ਉਹ ਵੀ ਸਹੀ ਸੀ ਅੱਛਾ ਟਰੈਕਟਰ ਸੀਗਾ ਅਤੇ ਅੱਬੂ ਜੀ ਨੂੰ ਮਨਾਇਆ ਕਿ ਅਸੀਂ ਗਾਜ਼ੀ ਲਿਆ ਅਤੇ ਗਾਜ਼ੀ ਦਾ ਬੜਾ ਸ਼ੌਕ ਸੀ ਮੈਨੂੰ ਅਤੇ ਅੱਬੂ ਨੇ ਸਾਡਾ ਸ਼ੌਕ ਪੂਰਾ ਕੀਤਾ ਜਿਹੜਾ ਹੋਵੇ ਪਸੰਦ ਲੈ ਕੇ ਆਉਂਦੇ ਹਾਂ ਤੇਰੀ ਪਸੰਦ ਦੀ ਗੱਡੀ ਕੋਈ ਚੀਜ਼ ਵੀ ਨਹੀਂ ਮਾੜੀ ਜਾ ਬਸ ਪੈਸੇ ਲੱਗੇ ਹੁਣ ਸਾਰੀਆਂ ਚੰਗੀਆਂ ਹੈ ਬਿਲਕੁਲ ਸਿਰਫ ਇੱਕ ਪਸੰਦ ਵਾਲੀ ਗੱਲ ਹੋ ਜਾਂਦੀ ਆ ਚੀਜ਼ ਕੋਈ ਵੀ ਨਹੀਂ ਮਾੜੀ ਬਿਲਕੁਲ ਬੇਟਾ ਸੈਰ 'ਤੇ ਹੋ ਜਾ ਸੈਰ 'ਤੇ ਮੇਰੇ ਪੁੱਤ ਆ ਦੇ ਗਿਆ ਨਾ ਬਹਿ ਜਾ ਆਰਾਮ ਨਾਲ ਜਨਰੇਟਰ ਇਹਦਾ ਠੀਕ ਹੋ ਗਿਆ ਕੁਝ ਅੱਛਾ ਜੀ ਹਾਂ ਪੇਟੀ 'ਤੇ ਮਾਰਦੇ ਹਾਂ ਸਰਫ ਸਫਾਈ ਕਰਦੇ ਹਾਂ ਇਹਦਾ ਨੀਚੇ ਲਿਆਉਣ ਦੀ ਗੱਲ ਨਾ ਜੀ ਜਨਾਬ ਅਸੀਂ ਨਾ ਆਪਸ ਦੀ ਗੱਲ ਸਾਡੇ ਅੱਬੂ ਬਹੁਤ ਅੱਛੇ ਸਾਡੀ ਹਰ ਖੁਆਇਸ਼ ਪੂਰੀ ਕੀਤੀ ਜੇ ਜਿਹੜੀ ਚੀਜ਼ ਅਸੀਂ ਮੰਗਦੇ ਉਹ ਵੀ ਸਾਨੂੰ ਲੈ ਦਿੰਦਾ ਭਾਵੇਂ ਔਖਾ ਹੋਵੇ ਭਾਵੇਂ ਸੌਖਾ ਹੋਵੇ ਸਾਡੀ ਹਰ ਖੁਆਇਸ਼ ਉਹਨੇ ਅੱਜ ਤੱਕ ਪੂਰੀ ਕੀਤੀ ਬਿਲਕੁਲ ਅਤੇ ਅੱਲਾ ਹਰ ਇੱਕ ਨੂੰ ਬਾਪ ਇਸ ਤਰ੍ਹਾਂ ਦਾ ਦੇਵੇ ਬਿਲਕੁਲ ਮੈਂ ਜਵੇਦ ਅੱਛੀ ਤਰ੍ਹਾਂ ਚਮਕਾਉਣ ਤੇਰਾ ਉੱਪਰ ਰਹਿੰਦਾ ਰਹੇ ਤਾਂ ਬੜੀ ਕਰਨ ਡਿਆ ਸਰ ਰਹਿਵੇ ਨਾ ਯਾਰ ਯਾਰ ਮੈਂ ਪਹਿਲੀ ਦਫ਼ਾ ਕੰਮ ਕਰਨ ਡਿਆ ਮੈਂ ਕਿਹੜਾ ਸਾਨਾ ਹੀ ਕਰਦਾ ਆਪਣੇ ਵੱਲ ਤਾਂ ਮੈਂ ਪੂਰੀ ਕੋਸ਼ਿਸ਼ ਕਰਦਾ ਪ੍ਰੈਸ਼ਰ ਤਾਂ ਮੈਂ ਚੰਗੀ ਤਰ੍ਹਾਂ ਚਮਕਾ ਲਿਆ ਕੋਈ ਚੀਜ਼ ਚਮਕਿਆ ਹੋਇਆ ਹੋਵੇ ਸਟ੍ਰੈਸ ਪੈਰਾ ਚੀਜ਼ ਸੋਹਣੀ ਲੱਗਦੀ ਨਾ ਥੋੜ੍ਹੀ ਦੇਰ ਸਬਰ ਕਰ ਕਿ ਐਸਾ ਚਮਕਾਉਂਗਾ ਯਾਦ ਕਰੂੰਗਾ ਚਲੋ ਬਾਈ ਜੇ ਤੁਸੀਂ ਇਹ ਕੰਮ ਕਰੋ ਮੈਂ ਐਡੇ ਜਾਂਦਾ ਮੈਂ ਉਸ ਤੋਂ ਸ਼ਾਵਰ ਵਗੈਰਾ ਅਤੇ ਸਮਾਨ ਲਿਆਵਾਂ ਅਤੇ ਲਿਸਟਰ ਵਗੈਰਾ ਜਿਹੜੀ ਚੀਜ਼ ਤਾਂ ਮਿਲਦੀ ਆ ਅਤੇ ਫਿਰ ਉਹ ਮਾਰਦੇ ਹਾਂ ਟਹਿਦਾ ਚਮਕੇਗਾ ਟਰੈਕਟਰ ਨੂੰ ਕਰੀਮ ਪਾਊਡਰ ਚੰਗੀ ਤਰ੍ਹਾਂ ਲਾਉਣਾ ਅਤੇ ਵਧੀਆ ਜਿਹਾ ਲੈ ਕੇ ਆਏ ਹਾਂ ਚਲੋ ਉੱਥੇ ਜਾ ਕੇ ਦੇਖਦਾ ਹੁਣ ਜਿਹੜੀ ਚੀਜ਼ ਮਿਲੀ ਉਹ ਲੈ ਕੇ ਆਊਂਗਾ ਚੱਲ ਜਿਹੜੀ ਚੀਜ਼ ਮਿਲੀ ਉਹ ਲੈ ਆਈ ਚਲ ਜਾਓ ਮੇਰੇ ਕੋਲ ਮੈਂ ਚਲੋ ਬਾਈ ਜਵੇਨ ਸਰਫ ਮਾਰ ਲਿਆ ਟਰੈਕਟਰ ਨੂੰ ਹੁਣ ਅਸੀਂ ਮੈਂ ਪਹਿਲਾਂ ਪਾਣੀ ਨਾਲ ਧੋਂਦੇ ਹਾਂ ਚੰਗੀ ਤਰ੍ਹਾਂ ਫਿਰ ਉੱਪਰ ਡੀਜ਼ਲ ਮਾਰਦੇ ਹਾਂ ਅਸੀਂ ਉਸ ਤੋਂ ਬਾਅਦ ਫਿਰ ਅਸੀਂ ਮਾਰਦੇ ਹਾਂ ਅਸੀਂ ਪਾਲਿਸ਼ ਡੀਜ਼ਲ ਕਿਉਂ ਮਾਰਨ ਲੱਗੇ ਇਹ ਨਾ ਪੇਟੀ ਸਾਫ਼ ਹੋ ਜਾਂਦੀ ਜਿਹੜਾ ਜਗਾਲ ਜਗੂਲ ਉਹਨਾਂ ਫਿਰ ਘੱਟ ਪੈਂਦਾ ਅੱਛਾ ਜਿਹੜਾ ਇਹ ਜੰਗ ਜੁੰਗ ਲੱਗਿਆ ਹੁੰਦਾ ਨਾ ਅੱਛਾ ਜੀ ਇੱਧਰ ਆਪ ਦੇਖੇ ਜੇ ਇਸ ਤਰ੍ਹਾਂ ਜੋ ਬਣ ਜਾਤੇ ਨਾ ਜਿਸ ਹਮ ਲੋਕ ਜੰਗ ਬੋਲਤੇ ਹੈ ਇਹ ਖਤਮ ਹੋ ਜਾਤਾ ਹੈ ਡੀਜ਼ਲ ਇਸ ਤਰ੍ਹਾਂ ਲਗਾਉਣੇ ਸੇ ਟਰੈਕਟਰ ਦੀ ਸ਼ੋਅ ਤੇ ਨਾ ਮਾਰ ਦੇ ਨਹੀਂ ਸ਼ੋਅ ਤੇ ਮਾੜਾ ਮਾੜਾ ਮਾਰ ਲਈਦਾ ਉਹ ਇਸ ਸਾਫ਼ ਹੋ ਜਾਂਦੀ ਬਿਲਕੁਲ ਉਹ ਜਦੋਂ ਲਿਸਟਰ ਮਾਰਦੇ ਹਾਂ ਜਾਂ ਪਾਲਿਸ਼ ਨਹੀਂ ਮਾਰੀ ਜਦੋਂ ਸਾਫ਼ ਹੋ ਜਾਂਦੀ
ਭਾਈ ਸ਼ਾਵਰ ਸੁਣਾ ਕੇ ਮਜ਼ਾ ਕਰਦਾ ਭਾਈ ਜਦੋਂ ਮਜ਼ਾ ਆਉਂਦਾ ਸ਼ਾਵਰ ਦਾ ਮਜ਼ਾ ਆਉਂਦਾ ਕੱਪੋ ਯਾਰ ਜਦੋਂ ਕੱਪੜੇ ਨਾਲ ਲਾਓ ਨਾ ਉਦੋਂ ਦਿਹਾੜੀ ਲੱਗ ਜਾਂਦੀ ਬਿਲਕੁਲ ਇਹਨਾਂ ਹੁਣ ਆਪਾਂ ਜ਼ਿਆਦਾ ਤੋਂ ਜ਼ਿਆਦਾ 10 ਮਿੰਟ ਲੱਗ ਜਾਣਗੇ ਇਹ ਗੱਲ ਤਾਂ ਆ ਗਈ ਫਿਰ ਤਾਂ ਕੰਮ ਵੀ ਮਜ਼ੇ ਦਾ ਜਿਹੜੀ ਜਗ੍ਹਾ 'ਤੇ ਕੱਪੜਾ ਨਹੀਂ ਵੀ ਪਹੁੰਚਦਾ ਉੱਥੇ ਵੀ ਪਹੁੰਚ ਜਾਂਦਾ ਹੈ ਸਫਾਈ ਕੀਤੀ ਮੈਂ ਵਧੀਆ ਰੱਖ ਕੇ ਬਿਲਕੁਲ ਟਰੈਕਟਰ ਦਾ ਗਿਆ ਚਮਕ ਤੇਰੇ ਹੁਣੇ ਤੱਕ ਮੈਂ ਕੰਮ ਕਰ ਦਿੱਤਾ ਲੱਗ ਗਿਆ ਤੁਸੀਂ ਯਾਰ ਦੁਕਾਨ ਲੱਗੀ ਹੋਈ ਕੋਈ ਮਿਲਦਾ ਸਲੈਕ ਆਉਂਦਾ ਸੀ ਬਾਅਦ ਮੈਨੂੰ ਵੱਡਾ ਫਿਰ ਕੇ ਲੱਭਣਾ ਪਿਆ ਸ਼ਾਵਰ ਫਿਰ ਤੂੰ ਵੀ ਇੱਕ ਦੁਕਾਨ ਤੋਂ ਲੱਭਿਆ ਪਿਆ ਵੀ ਇੱਕੋ ਹੀ ਸੀ ਉੱਕੋ ਵੀ ਲੇਕਿਨ ਲੱਭ ਅੱਛੀ ਵਾਲਾ ਗਿਆ ਚਲੋ ਲੱਭ ਗਿਆ ਯਾਰ ਕੰਮ ਆਸਾਨੀ ਨਾ ਹੋਵੇ ਨਹੀਂ ਤਾਂ ਮੇਰੀ ਥਾਂ ਬਣਨੀ ਸੀ ਬਿਲਕੁਲ ਡੀਜ਼ਲ ਮਾਰ ਕੇ ਪਾਣੀ ਲਾਇਆ ਨਾ ਤੂੰ ਚਮਕ ਜਾਏਗਾ ਦੇਖੀ ਮਜ਼ਾ ਬਣਦਾ ਮਜ਼ਾ ਤਾਂ ਫਿਰ ਬਣਨਾ ਹੀ ਬਣਨਾ ਅਤੇ ਮੈਂ ਇੱਕ ਗੱਲ ਸੁਣਾਵਾਂ ਜਦੋਂ ਪਹਿਲਾਂ ਟਰੈਕਟਰ ਲਿਆ ਨਾ ਛੋਟਾ ਜਿਹਾ ਸੀ ਬੱਬੂ ਨੇ ਪਹਿਲੀ ਦਫ਼ਾ ਲਿਆ ਉਹ ਨਾ ਲੋਕ ਟਰੈਕਟਰ ਨਲਾਉਂਦੇ ਸੀ ਤਾਂ ਮੈਨੂੰ ਨਹੀਂ ਪਤਾ ਸੀ ਅੱਛਾ ਬੱਬੂ ਨੂੰ ਪਤਾ ਸੀਗਾ ਤਾਂ ਮੈਂ ਟਰੈਕਟਰ ਨਲਾਇਆ ਤੋ ਮੈਂ ਸਾਰਾ ਮਾਰ ਕੇ ਨਾ ਪਾਣੀ ਮਾਰਿਆ ਅਤੇ ਫਿਰ ਮੈਂ ਰਹਿਣ ਦਿੱਤਾ ਇੱਥੇ ਤੋ ਕਿਤਿਓਂ ਚਿੱਟਾ ਹੋ ਗਿਆ ਖੁਸ਼ਕੀ ਆ ਗਈ ਉਸਦੇ ਉੱਪਰ ਖੁਸ਼ਕੀ ਆ ਗਈ ਨਾ ਜਿਸ ਟਾਈਮ ਆਈ ਨਾ ਜਿਸ ਕਈਆਂ ਜਗ੍ਹਾ ਸਰਫ ਦਿਖੇ ਕਈਆਂ ਜਗ੍ਹਾ ਦਾ ਨਾਂ ਦਿਖੇ ਅੱਛਾ ਅੱਬੂ ਨੇ ਦੱਸਿਆ ਅੱਬੂ ਨੇ ਕਿਹਾ ਇਹਨੂੰ ਗਿਰੀ ਦਾ ਤੇਲ ਨਹੀਂ ਹੁੰਦਾ ਹੁਣ ਤਾਂ ਅਸੀਂ ਡੀਜ਼ਲ ਮਾਰਨ ਆਏ ਨਾ ਉਸ ਟਾਈਮ ਅੱਬੂ ਗਿਰੀ ਦਾ ਤੇਲ ਮਾਰਤਾ ਸੀ ਅੱਛਾ ਗਿਰੀ ਦਾ ਤੇਲ ਯਾਰ ਬੜਾ ਚਮਕਦਾ ਟਰੈਕਟਰ ਨਾਲ ਬਹੁਤ ਆ ਤੇ ਲੇਕਿਨ ਉਹ ਰਹਿੰਦਾ ਹੀ ਵਸਲ ਬੈਠ ਜਾ ਰਿਹਾ ਥੋੜਾ ਨੁਕਸਾਨ ਹੈਗਾ ਉਹਦਾ ਨੁਕਸਾਨ ਹੈ ਨਹੀਂ ਹਾਂ ਪੈਟੀ ਦਾ ਰੰਗ ਨਹੀਂ ਲੈਣ ਦਿੰਦਾ ਪਰ ਪੱਕਾ ਕਰਦਾ ਸੋਹਣਾ ਜ਼ਿਆਦਾ ਲੱਗਦਾ ਟਰੈਕਟਰ ਹਾਂਜੀ ਮੇਰਾ ਡੀਜ਼ਲ ਦੀ ਕਿੰਨੀ ਬੱਚਤ ਹੋਈ ਇਹਦੇ ਨਾਲ ਮੇਰੇ ਲੁਕੋ ਤੇ ਉਹਦੇ ਨਾਲ ਤੇ ਤੇ ਹੁਣ ਮਾਰਦਾ ਪਾਇਆ ਬਾਈ ਜਦ ਸੰਸਰ ਉੱਪਰ ਡੀਜ਼ਲ ਨਾ ਜਾਏਗਾ ਚਮਕ ਸ਼ੀਸ਼ੇ ਵੀ ਯਾਰ ਮੈਂ ਸ਼ੌਕ ਨਾਲ ਲਵਾਏ ਸੀ ਪਰ ਸਹੀ ਨਹੀਂ ਕੋਈ ਗੱਲ ਨਹੀਂ ਜੀ ਬਥੇਰੇ ਤੱਕ ਗਈ ਯਾਰ ਸ਼ੁਕਰ ਅਲਹਮਦੁਲਿਲਾ ਇਹਨੇ ਇੱਕ ਮਿੰਟ ਦਾ ਟਾਪਾ ਬੰਦ ਕਰ ਲਿਆ ਅਤੇ ਚਲੋ ਟਰੈਕਟਰ ਅਸੀਂ ਧੋ ਲਿਆ ਹੁਣ ਅਤੇ ਬਾਈ ਜਵੇਦ ਹੁਣ ਅਸੀਂ ਸ਼ੋਅ ਜਿਹੜੇ ਉੱਪਰ ਜਿਹੜਾ ਪਾਣੀ ਸੀ ਹਲਕਾ ਹਲਕਾ ਖੁਸ਼ ਕਰਨਗੇ ਜਦੋਂ ਪਾਣੀ ਖੁਸ਼ਕ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਇਸ ਨੂੰ ਮਾਰਾਂਗੇ ਪਾਲਿਸ਼ ਕਹਿ ਲਓ ਜਾਂ ਲਿਸਟਰ ਕਹਿ ਲਓ ਉਹ ਮਾਰਾਂਗੇ ਉੱਪਰ ਫਿਰ ਸ਼ੋਅ ਸਾਡੀ ਜਾਏ ਟਰੈਕਟਰ 'ਤੇ ਜਾਏਗੀ ਚਮਕ ਕਿਉਂ ਬਾਈ ਜਵੇਦ ਬਿਲਕੁਲ ਇਸ ਤਰ੍ਹਾਂ ਮਿਹਨਤ ਬੜੀ ਕੀਤੀ ਅੱਜ ਮੇਰੇ ਤੋਂ ਨਹੀਂ ਟਰੈਕਟਰ ਮੈਂ ਸ਼ਲਪ ਪੱਪੂ ਬਣ ਗਿਆ ਬਕਾਇਆ ਮਜ਼ਾ ਅਸਲ ਤਾਂ ਉਦੋਂ ਆਉਣਾ ਜਦੋਂ ਇਸ 'ਤੇ ਲਿਸਟਰ ਵੱਜਿਆ ਪਾਣੀ ਬਹੁਤਾ ਨਹੀਂ ਖੁਸ਼ ਕਰਨਾ ਪਾਣੀ ਸੁੱਕ ਜਾਣਾ ਤੰਗ ਕਰਾਂਗੂ ਚਲੋ ਇਸ ਤੋਂ ਪੁਣੇ ਲਾ ਗਿਆ ਅੱਛਾ ਲਾਗੜ ਕਿੱਥੇ ਲਾ ਅੱਛਾ ਅੱਛਾ ਜੀ ਰਸਤਾ ਸ਼ੁਰੂ ਕਰੀਏ ਟਰੈਕਟਰ ਖੂਬਸੂਰਤ
ਇਹ ਵੀ ਕੰਮ ਕਰ ਦਿੱਤਾ ਉਹਨਾਂ ਨੇ ਹਰ ਚੀਜ਼ ਦਿਨ ਦਿਨ ਕੰਮ ਕੋਈ ਗੱਲ ਕਤਰਾ ਕਤਰਾ ਕੀਮਤੀ ਆ ਉਹਦਾ ਚੀਜ਼ਾਂ ਮੰਗੀਆਂ ਮਹਿੰਗੀਆਂ ਕਰੀ ਜਾਂਦੇ ਵਿੱਚ ਸਮਾਨ ਕੰਮ ਕਰੀ ਜਾਂਦੇ ਹਰ ਚੀਜ਼ ਕੋਈ ਗੱਲ ਮਸਲਾ ਇੱਕ ਤਾਂ ਮੱਲੀ ਗਈ ਕੋਈ ਨਹੀਂ ਹੋਰ ਖੋਲ ਲਵਾਂ ਕਿ 12 ਲੈ 10 12 ਲੈ ਕੇ 12 ਹੋਣੀਆਂ ਪੈਕਟ ਪੂਰਾ ਆ 10 ਤਾਂ ਪੱਕੀਆਂ ਦੇਖ ਸਕਦੇ ਹਾਂ ਟਰੈਕਟਰ ਨੂੰ ਕਰੀਮ ਕਿਸ ਤਰ੍ਹਾਂ ਲਾਈਦਾ ਪਾਲਿਸ਼ ਵਧੀਆ ਵਧੀਆ ਹੋ ਗਈ ਹੈ ਇਸ ਤਰ੍ਹਾਂ ਹੀ ਮੈਂ ਜੇ ਇਸ ਨੂੰ ਨਾ ਹਲਕੇ ਹੱਥ ਨਾਲ ਚੰਗੀ ਤਰ੍ਹਾਂ ਮਾਰੋ ਮੱਦ ਲੱਗਦਾ ਦੋ ਵਾਰੀ ਮਾਰਨਾ ਪੈ ਜਾਣਾ ਜਿਹੜਾ ਹਿਸਾਬ ਲੱਗਦਾ ਮੈਨੂੰ ਕੋਈ ਗੱਲ ਨਹੀਂ ਆਹ ਮਾਸਾ ਰਿਸਰ ਹੋਰ ਪਾ ਦਿਉ ਉੱਪਰ ਚਮਕ ਵੱਧ ਜਾਏਗੀ ਜਿਹੜਾ ਪੈਕਟ ਨਹੀਂ ਅਸਲ ਦਿਨ ਜਿਸ ਟਾਈਮ ਧੁੱਪ ਲੱਗੀ ਨਾ ਫਿਰ ਅਸਲ ਮਜ਼ਾ ਫਿਰ ਬਣਦਾ ਲਿਸਕ ਜਾਏਗਾ ਤਕਰੀਬਨ ਮਾਰਦੇ ਮਾਰਦੇ ਧੁੱਪ ਲੱਗ ਜਾਣੀ ਹੈ ਧੁੱਪ ਠੀਕ ਠਾਕ ਧੁੱਪ ਆ ਭਜੂਏ ਥੱਕ ਗਏ ਜੀ ਹੋਰਦਾਰ ਥੱਕ ਗਏ ਬੜੀ ਸਕਾਵਟ ਹੋ ਗਈ ਅੱਛੇ ਗਾਜ਼ੀ ਨੂੰ ਵੈਸੇ ਵੀ ਸਾਫ਼ ਕਰਨਾ ਬੜਾ ਔਖਾ ਹੈ ਮਤਲਬ ਇਹਦੇ ਨਿੱਕੇ ਨਿੱਕੇ ਪੁਰਜੇ ਜੇ ਕੋਈ ਵੀ ਸਾਰੇ ਨੂੰ ਮੁਸ਼ਕਲ ਆ ਦੇਖਣਾ ਨਿੱਕੇ ਨਿੱਕੇ ਇਹਦੇ ਪੁਰਜੇ ਜੇ ਬੜੇ ਨੱਟ ਨੁੱਟੀ ਇਹਨੂੰ ਬੜੇ ਲੱਗੇ ਨੇ ਆਵਾਜ਼ ਸਾਡੇ ਤੇ ਚੱਲ ਗਿਆ ਪਾਲਿਸ਼ ਲੈਣ ਯਾਰਾ ਝਾਟੇ ਤੇ ਚੰਗਾ ਲੱਗ ਗਿਆ ਚਾਹ ਪੀਣੀ ਸੀ ਆਜ ਨਾ ਮੈਂ ਨਹੀਂ ਪੀਣੀ ਅੱਜ ਕਿਉਂ ਤੂੰ ਕਹਿ ਰਿਹਾ ਮੈਂ ਨਹੀਂ ਮੇਰੀ ਨਾ ਇੱਥੇ ਬੀਅਰ ਨਹੀਂ ਠੀਕ ਇਹਨਾਂ ਪੀ ਲਾ ਜੀ ਲਾ ਲਾ ਮੈਂ ਪਿਆਲੀ ਨਹੀਂ ਤੁਸੀਂ ਪੀ ਲਓ ਭਾਵੇਂ ਮੈਂ ਨਹੀਂ ਪੀ ਲਿਆ ਮੈਂ ਆਪ ਅੱਗੇ ਪੀ ਕੇ ਥੋੜ੍ਹੀ ਜਿਹੀ ਮੇਰਾ ਹੁਣ ਬਿਲਕੁਲ ਮੂਡ ਨਹੀਂ ਹੈ ਰੱਖ ਦੋ ਨਹੀਂ ਪੀਣੇ ਤਾਂ ਪੀਂਦੇ ਰਹਿਣਾ ਹੁਣ ਅੱਛਾ ਜੀ ਅੱਜ ਦੀ ਵੀਡੀਓ ਦਾ ਕਰਦੇ ਹਾਂ ਐਂਡ ਆਪਣਾ ਬਹੁਤ ਸਾਰਾ ਖਿਆਲ ਰੱਖਿਓ ਰੱਬ ਸੋਹਣੇ ਦੇ ਹਵਾਲੇ ਰੱਬ ਰੱਖਾ ਅੱਲਾ ਹਾਫਿਜ਼